ਜਿਹਨਾਂ ਜਿਹੜੀ ਸੜਕ ਬਣੀ ਉਹਦੇ ਨਾਲ ਨਾਲ ਡੇਢ ਡੇਢ ਕਰਮ ਉਹਨਾਂ ਪਾਸਾ ਤੋਂ ਜ਼ਮੀਨ ਅਕਵਾਇਰ ਕਰੀ ਹੈ। ਕਿਹੜਾ ਪਿੰਡ ਹੈ? ਪਿੰਡ ਪਾਸਲਾ ਕਲਾਂ। ਹਾਂਜੀ ਕਲਾਂ। ਤੇ ਉਹਦੇ 6 ਸਾਲ ਹੋ ਗਏ, ਉਹਨਾਂ ਦਾ ਨਾ ਕੋਈ ਪੈਸਾ ਮਿਲਿਆ ਨਾ ਕੋਈ, ਬੜੇ ਸਾਰਿਆਂ ਕੋਲ ਜਾ ਰਿਹਾ, ਕੋਈ ਆਖਦੇ ਐਸ ਡੀ ਐਮ ਕੋਲ ਜਾਓ, ਕੋਈ ਡੀ ਸੀ ਕੋਲ ਕਹਿ ਰਿਹਾ, ਕੋਈ ਮੰਡੀ ਬੋਰਡ 'ਚ ਕਹਿ ਰਿਹਾ, ਕਿਸੇ ਦੀ ਗੱਲ ਨਾ ਕੋਈ ਬਲੋਤਰਾ ਸਾਹਿਬ ਸੁਣਦੇ ਆ, ਨਾ ਕੋਈ ਹੋਰ ਕੋਈ ਲੀਡਰ, ਨਾ ਕੋਈ ਅਫਸਰ, ਕੋਈ ਨਹੀਂ ਸੁਣ ਰਿਹਾ। ਅੱਛਾ, ਤੁਸੀਂ ਇੱਕ ਮੇਰੀ ਮਦਦ ਕਰ ਸਕਦੇ ਹੋ ਵੀ ਪਿੰਡ ਦੇ ਜਿਹੜੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਹੋਈ ਹੈ, ਉਹਨਾਂ ਦੇ ਮਤਲਬ ਵੱਲੋਂ ਇੱਕ ਅਰਜ਼ੀ ਲਿਖ ਕੇ ਉਹਦੇ 'ਤੇ ਦਸਖਤ ਕਰਕੇ ਮੈਨੂੰ ਦੇ ਦਿਓ। ਨਹੀਂ ਅੱਜ ਨਾ ਸਹੀ, ਤੁਸੀਂ ਉਹਦੀ ਤਿਆਰੀ ਕਰ ਲਓ, ਤਿਆਰੀ ਕਰਕੇ। ਮੇਰਾ ਨਾਮ ਡਾਕਟਰ ਜੀਵਨਜੋਤ ਕੌਰ ਹੈ, 98142-41032 ਨੰਬਰ ਹੈ ਇਹਦੇ 'ਤੇ, ਭਾਵੇਂ ਤੁਸੀਂ ਮੈਨੂੰ ਵਟਸਐਪ 'ਤੇ ਮੁੰਡੇ ਕਿਸੇ ਪੜ੍ਹੇ ਲਿਖੇ ਤੋਂ ਭਿਜਵਾ ਦਿਆ ਜੀ। ਆ ਜਿਹੜਾ ਮੈਂ ਪਰਚਾ ਦੇ ਕੇ ਚੱਲੀ ਹਾਂ ਇਹਦੇ 'ਤੇ ਮੇਰਾ ਨੰਬਰ ਲਿਖਿਆ ਹੋਇਆ, ਠੀਕ ਹੈ? ਅਤੇ ਇਹ ਗੱਲ ਤੁਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਵੀ ਪਾ ਸਕਦੇ ਹੋ, ਅਤੇ ਮਤਾ ਪਾ ਕੇ ਇਹਦੀ ਸ਼ਿਕਾਇਤ ਸਰਪੰਚ ਨੂੰ ਵੀ ਦੇ ਸਕਦੇ ਹੋ। ਪੈਸੇ ਲੱਗਦੇ ਨੀ ਇੱਥੇ? ਪੈਸੇ ਪੂਸੇ ਲੱਗਦੇ ਨੀ ਪਏ ਪਿੰਡ 'ਚ? ਤੇ ਟੀਵੀ ਤੇ ਤਾਂ ਰੋਜ਼ ਆਉਂਦਾ ਵੀ ਬਾਦਲ ਨੇ ਸਵਰਗ ਬਣਾ ਤੇ ਪਿੰਡ ਬੜਾ ਹੀ ਨਜ਼ਾਰਾ ਲਿਆ ਤਾ। ਅੱਛਾ, ਤੇ ਹੋਰ ਨਸ਼ੇ ਨੁਸ਼ੇ ਦੀ ਕੀ ਕੰਡੀਸ਼ਨ ਆ ਆਪਣੇ ਇੱਥੇ? ਨਸ਼ਾ ਨੁਸ਼ਾ ਦੀ ਵੈਸੇ ਸਾਡੇ ਤਾਂ ਘਾਟਾ ਪਰ ਹੈਗਾ, ਹੈ ਬਹੁਤ ਭੈੜੀ ਹਾਲਤ ਹੈ, ਪਾਸੀ ਪਾਸੀ ਬਹੁਤ ਭੈੜੀ। ਅੱਛਾ ਬਾਈ ਜੀ, ਤੁਹਾਨੂੰ ਮੈਂ ਸਿਰਫ ਇੱਕ ਹੀ ਗੱਲ ਕਹਿਣੀ ਚਾਹੂੰਗੀ ਵੀ ਸਭ ਲੋਕ ਜਿਹੜੇ ਆਉਂਦੇ ਉਹਨਾਂ ਦੀ ਗੱਲ ਧਿਆਨ ਨਾਲ ਸੁਣੋ, ਤੇ ਉਸ ਉਮੀਦਵਾਰ ਨੂੰ ਵੋਟ ਪਾਇਆ ਜੇ ਜਿਹੜਾ ਗ੍ਰਾਮ ਸਭਾ ਦਾ ਕਾਨੂੰਨ ਲਾਗੂ ਕਰਨਾ ਚਾਹੇ, ਕਿਉਂਕਿ ਗ੍ਰਾਮ ਸਭਾ ਦਾ ਕਾਨੂੰਨ 'ਚ ਤਾਕਤ ਤੁਹਾਡੇ ਹੱਥ ਵਿੱਚ ਆਉਂਦੀ ਹੈ। ਸ਼ੁਕਰੀਆ।